ਇਹਨਾਂ ਵੀਰਾਂ ਨੇ ਦੋਸਤੋ ਵੇਖੋ ਕਿੱਡਾ ਪੁੰਨ ਦਾ ਕੰਮ ਕੀਤਾ। ਅੱਜ ਇੱਕ ਨਾ ਚਿੜੀ 2 ਦਿਨ ਤੋਂ ਇੱਕ ਤਾਰ ਦੇ ਵਿੱਚ ਫਸੀ ਸੀ, ਜਿਹੜੀ ਖੰਭੇ ਨਾਲ ਲੱਗੀ ਸੀ ਤਾਰ। ਇਹਨਾਂ ਵੀਰਾਂ ਨੇ ਦੋਸਤੋ ਵੇਖਿਆ, ਇਹਨਾਂ ਦਾ ਧਿਆਨ ਪਿਆ ਤੇ ਇਹਨਾਂ ਜਾ ਕੇ ਪਲਾਸ ਵਗੈਰਾ ਲੈ ਕੇ ਤੇ ਤਾਰ ਨੂੰ ਖੋਲ ਕੇ ਨਾ ਤੇ ਚਿੜੀ ਦੀ ਲੱਤ ਫਸੀ ਵਿੱਚ, ਇਹਨੂੰ ਚਿੜੀ ਨੂੰ ਕੱਢ ਕੇ ਤੇ ਆਜ਼ਾਦ ਕਰਤਾ। ਬਾਕੀ ਦੋਸਤੋ ਜੇ ਤੁਸੀਂ ਵੀ ਜਾਨਵਰਾਂ ਨੂੰ ਤੇ ਪੰਛੀਆਂ ਨੂੰ ਪਿਆਰ ਕਰਦੇ ਜੇ, ਮਦਦ ਕਰਨਾ ਚਾਹੁੰਦੇ ਜੇ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਨਾ, ਹੋਰ ਲੋਕ ਵੇਖ ਕੇ ਦੋਸਤੋ ਜਾਨਵਰਾਂ ਪੰਛੀਆਂ ਦੀ ਮਦਦ ਕਰਦੇ ਆ।